मेरे अध्यापक साथी एवं प्यारे बच्चों, सबसे पहले आप सुन रहे हो, आप सभी को आज के इस पर्व की बहुत ही शुभकामनाएं, बहुत बहुत बधाई। बहुत अच्छा, तालियों के साथ अच्छा सुंदर वातावरण भी बना हुआ है, धूप खिली हुई है और यही निशानी है लोहड़ी आने की। मतलब पूरा लोहड़ी से पहले क्या होता है, मौसम इस तरह का होता है, जकड़ा हुआ मौसम होता है, सभी रजाइयों के अंदर दुबके हुए होते हैं। अब इसके बाद मौसम खुलना शुरू हो जाएगा क्योंकि हमने क्या कर दिया, लोहड़ी को यहाँ पर जला दिया। शाबाश। तो लोहड़ी जो पर्व है, जब तक इसके अंदर लोकगीत लोक दुल्ला पट्टी वाला दुल्ले तीवे आई शेर शक्कर पाई कुड़ी दा लाल पटाका कुड़ी दा सालू पाटा सालू कौन समेटे चाचे चूरी कुट्टी जिमीदारा लुटे जिमीदार सदाइए गिन गिन पौले लाइए एक पौला रह गया सपाई फड़के लह गया सपाई ने मारी इट भावे रोत भावे पिट। ताली बजा ताली। सानू दे लोहड़ी तेरी जीवे जोड़ी सानू दे लोहड़ी तेरी जीवे जोड़ी पावाई पाथी तेरा पुत करूगा हाथी पावाई पाथी तेरा पुत करूगा हाथी। अपने नहीं पिछी दे पे से यार सर पॉलिथिन लिया ना खाली Thank you.
आ जाओ बच्चों। साफ ही है मूंगफली जब जाने लगो लोहड़ी का त्योहार है अपन सब नू पता पढ़े लिखे है स्पेशली या कह ली कि बच्चियां लई लोहड़ी नाल इन असी सर्दियां नाल भी जोड़ लिया। अजकल लोहड़ियां बच्चियां दी ज्यादा बलियां जांदियां इस गल लई असी वधाई दे पात्र हैं क्योंकि इन्हां बच्चियां ने अपने मां बाप नू जां मां बाप दी इज्जत नू अगे नालों बहुत वधाता ते सानू ए भी उम्मीद है कि बच्चियां दीआं लोहड़ियां बलदियां रहणगियां क्योंकि मुंडे अजकल तुहानू पता ही आ कुड़ियां ही रह गईआं कल्लीआं जिहड़ी मां प्यो दी इज्जत करवा सकदियां ने। ठीक है मुंडे भी घट नहीं सो उम्मीद तो यही है तुहाडे तों बई घरां दे विच धीआं उदों ही पैदा होणगीआं जदों धीआं आपदे मां प्यो नूं सत्कार दिवाउणगीआं। ये साडी तरसदी है और अज दी टाइम दे विच जेकर आपां गल हरियाणे दी करिए पंजाब दी करिए जां विश्व दी करिए तां धीआं दी जिहड़ी गिनती आ मुंडे नालों वध रही है और उहदे पिछे कारण इही है कि धीआं आपदे मां बाप दी इज्जत समझदीआं ने। सो एक दो शब्द ने लोहड़ी लई बच्चियां लई कहिंदे सोने नाल ना पित्तर रलदा सोने नाल ना पित्तर रलदा सुरमे नाल ना कोले कावां दी की कदर मुहम्मद जिथे बुलबुल बोले। इत्थे बच्चियां बोलदियां ने उत्थे दूजे कावां दी कोई कदर नहीं रहिंदी। सो छोटा जिहा एक टप्पा है
ਉਹ ਜੇ ਪੁੱਤਰ ਮਿੱਥੜੇ ਮਿਹਰੇ ਉਹ ਧੀਆਂ ਮਿਸਰੀ ਡਲੀਆਂ ਜੇ ਪੁੱਤਰ ਮਿੱਥੜੇ ਮਿਹਰੇ ਧੀਆਂ ਮਿਸਰੀ ਡਲੀਆਂ ਉਹ ਦੋ ਦੋ ਪਰਿਵਾਰ ਰਸ਼ਨਾਉਂਦੀਆਂ ਇਹ ਕੋਮਲ ਕਲੀਆਂ ਜੇ ਪੁੱਤਰ ਮਿੱਥੜੇ ਮਿਹਰੇ ਧੀਆਂ ਮਿਸਰੀ ਦੀਆਂ ਡਲੀਆਂ ਥੈਂਕ ਯੂ ਸੋ ਮਚ ਹੈਪੀ ਲੋਹੜੀ आदरणीय प्रिंसिपल साहब मस्त साहब और प्यारे बच्चों सबसे पहले तो आपको लोहड़ी की बधाई ठीक है लोहड़ी क्या है कैसे मनाते हैं ये आपको पहले बता दिया मैं तो सिर्फ इतना ही कहूंगा कि जो त्योहार हैं वो खुशी मनाने का एक तरीका है ठीक जीवन हमारा बड़ा उदासियों भरा होता जा रहा है रोज हमारी समस्याएं आती हैं तो इस दिन चाहे वो कोई भी त्यौहार आए होली आए लोहड़ी आए दिवाली आए दशहरा आए एक दिन आनंद मना लेना चाहिए ठीक है तो एंजॉय करो मस्ती से और जब एंजॉय करने का मौका आए तो छोड़ो ना ठीक है जब पढ़ने का मौका आए तब मन लगा के पढ़ लो और जब एंजॉय करने का मौका आए तो मन लगा के एंजॉय कर लो बस यही सारे स्टाफ नूं ते सारे बच्चों नूं हैप्पी लोहड़ी मैं गुजारिश करूंगा हमारे स्कूल के प्राचार्य आदरणीय सरदार शरिंदर सिंह जी कि वो आए और हम सबका मार्गदर्शन आशीर्वाद स्वरूप आदरणीय सरदार शरिंदर सिंह जी जोरदार तालियां हमारे स्कूल के प्राचार्य आदरणीय सरदार शरिंदर सिंह बहुत ही प्यारे स्टाफ साथी हो बहुत ही प्यारे फुलों वर्ग के बच्चे हो तुहानू सारयां नू लोहड़ी दीआं बहुत बहुत मुबारकां पहली गल है कि ध्यान नाल जे सुनिया जावे है ना ते बहुत अच्छी गल है वैसे पर ध्यान नाल बहुत घट सुनिया जांदा है जदों भी कोई गल दसी जांदी है ओह कोई ना कोई फायदेमंद ही हुंदी है तुहाडे वास्ते ਸੁਣਦੇ ਬਹੁਤ ਘੱਟ ਨੇ ਲੋਕ ਠੀਕ ਆ ਉਹਨੂੰ ਇੱਕ ਮਨੋਰੰਜਨ ਜਿਹਾ ਬਣਾ ਕੇ ਵੀ ਚੱਲ ਪੰਜ ਚਾਰ ਮਿੰਟ ਆਪਾਂ ਚੁੱਪ ਕਰ ਜਾਂਦੇ ਸੁਣ ਲੈਂਦੇ ਹਾਂ ਤਾਂ ਸੋਨੂ ਜੀ ਨੇ ਨਰੇਸ਼ ਜੀ ਨੇ ਬੜੀ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਿੱਤਾ ਲੋਹੜੀ ਬਾਰੇ ਤਿਉਹਾਰ ਬਾਰੇ ਅਸੀਂ ਸਾਡਾ ਸਮਾਜ ਕਿਵੇਂ ਇਹਨਾਂ ਤਿਉਹਾਰਾਂ ਨਾਲ ਜੁੜੇ ਹੋਏ ਹਾਂ ਇਹ ਜਿਹੜੇ ਤਿਉਹਾਰ ਮਨਾਏ ਜਾਂਦੇ ਇਹਨਾਂ ਦੇ ਕੋਈ ਡੂੰਘੇ ਪ੍ਰਤੀਕ ਹੁੰਦੇ ਆ ਕਿ ਜਦੋਂ ਅੱਗ ਜਲਾਈ ਅੱਗ ਜੋਸ਼ ਦਾ ਸ਼ਕਤੀ ਦਾ ਰੋਸ਼ਨੀ ਦਾ ਪ੍ਰਤੀਕ ਹੈ ਬੇਟੇ ਦੋ ਤਿੰਨ ਬੇਟੇ ਗੱਲਾਂ ਫੇਰ ਕਰ ਲਿਓ ਤੁਸੀਂ ਤਾਂ ਡਿਸਟਰਬ ਨਹੀਂ ਹੁੰਦੇ ਜਦੋਂ ਮੇਰਾ ਧਿਆਨ ਚਲਾ ਜਾਂਦਾ ਮੇਰਾ ਅੰਦਰੋਂ ਹਿੱਲ ਜਾਂਦਾ ਮੈਂ ਠੀਕ ਹੈ ਦੋ ਕੁ ਮਿੰਟ ਤਾਂ ਅੱਗ ਜੋਸ਼ ਦਾ ਪ੍ਰਤੀਕ ਹੈ ਸ਼ਕਤੀ ਦਾ ਪ੍ਰਤੀਕ ਹੈ ਨਹੀਂ ਝਾਤੀ ਮਾਰ ਲਿਆ ਕਰੋ ਵੀ ਸਾਡੀ ਜ਼ਿੰਮੇਵਾਰੀ ਕੀ ਹੈ ਅਤੇ ਅਸੀਂ ਕੀ ਕਰਨਾ ਜੇ ਕਾਮਯਾਬ ਹੋ ਗਏ ਦੁਨੀਆਂ 'ਚ ਤਾਂ ਜੋ ਕੁਛ ਅਸੀਂ ਚਾਹੁੰਦੇ ਹਾਂ ਉਹ ਸਾਡੇ ਪਿੱਛੇ ਪਿੱਛੇ ਤੁਰਿਆ ਫਿਰੂਗਾ ਹੁਣ ਜਿਹੜੀਆਂ ਚੀਜ਼ਾਂ ਅਸੀਂ ਚਾਹੁੰਦੇ ਹਾਂ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਤੁਰੇ ਫਿਰਦੇ ਹਾਂ ਟੇਢਾ ਹੋ ਜਾਂਦਾ ਕੰਮ ਤਾਂ ਜਦੋਂ ਆ ਕਹਿੰਦੇ ਆ ਈਸ਼ਰ ਆ ਦਲਿੱਦਰ ਜਾ ਦਲਿੱਦਰ ਦੀ ਜੜ ਚੁੱਲ੍ਹੇ ਪਾ ਈਸ਼ਰ ਹੁੰਦਾ ਚੁਸਤੀ ਦਲਿੱਦਰ ਹੋ ਗਿਆ ਸੁਸਤੀ ਐਂ ਜੇ ਪਤਾ ਨਹੀਂ ਕਿੰਨੀਆਂ ਲੋਹੜੀਆਂ ਮਨਾ ਲਈਆਂ ਜੇ ਐਂ ਮਨਾਉਣ ਨਾਲ ਸੁਸਤੀ ਜਾਂਦੀ ਹੁੰਦੀ ਅਤੇ ਚੁਸਤੀ ਆਉਂਦੀ ਹੁੰਦੀ ਤਾਂ ਕਿੱਦਾਂ ਦਾ ਸਮੱਸਿਆਵਾਂ ਦਾ ਹੱਲ ਹੋਇਆ ਹੁੰਦਾ ਇਹ ਕਿਹਨੂੰ ਕਹਿਣਾ ਹੈ ਆਪਣੇ ਆਪ ਨੂੰ ਕਹਿਣਾ ਕੋਈ ਨਾ ਕੋਈ ਪਰਨ ਕਰ ਲਓ ਅੱਜ ਵੀ 4 ਵਜੇ ਜਾਂ 5 ਵਜੇ ਉੱਠਿਆ ਕਰਾਂਗੇ
ਘੰਟਾ ਕਾ ਕਰਿਆ ਕਰਾਂਗੇ, ਬਾਕੀ 23 ਘੰਟੇ ਸ਼ਰਾਰਤਾਂ ਵਾਸਤੇ ਹੈਗੀ ਹੈਗੇ ਤਾਂ ਐਨਰਜੀ ਹੈ ਜਿਹੜੀ ਥੋੜ੍ਹੀ ਜਿਹੀ ਪੈਦਾ ਹੋ ਜਾਊਗੀ। ਪੈਦਾ ਹੋਈ ਐਨਰਜੀ ਨੂੰ ਜੇ ਸਹੀ ਰਾਹ ਨਾ ਲੱਭੇ ਫਿਰ ਪੁੱਠੇ ਪਾਸੇ ਚੱਲ ਪੈਂਦੀ ਹੈ ਨਾ। ਮੈਂ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਦਾ ਵੀ ਮੈਂ ਇੱਕ ਬੁੱਕ ਪੜ੍ਹੀ ਸੀ ਪਲੱਸ ਟੂ ਦੇ ਵਿੱਚ, ਚੈਪਟਰ ਸੀਗਾ ਉਹ ਕੱਟਤਾ। ਕਹਿੰਦਾ ਕਤਲ ਕਰਨ ਵਾਸਤੇ ਜਦੋਂ ਕਿਸੇ ਦਾ ਕਤਲ ਕਰਨਾ ਜਾਂ ਪਰਮਾਤਮਾ ਨੂੰ ਪਾਉਣਾ, ਪਰਮਾਤਮਾ ਤਾਂ ਮੈਂ ਬਾਅਦ ਵਾਰੀ ਲੈਂਦਾ ਹੁਣ ਲੈਂਦਾ ਨਹੀਂ, ਚਲੋ ਕੁਦਰਤ ਨੂੰ ਪਾਉਣਾ। ਕਤਲ ਕਰਨ ਵਾਲਾ ਬੰਦਾ 7-8 ਦਿਨ ਚੁੱਪ ਰਹਿੰਦਾ ਕਿਉਂਕਿ ਉਹਦੀ ਐਨਰਜੀ ਨੂੰ ਇਕੱਠੀ ਕਰਦਾ, ਹਿੰਮਤ ਨਹੀਂ ਪੈਂਦੀ ਉਹਦੀ। ਇਸੇ ਤਰ੍ਹਾਂ ਪਰਮਾਤਮਾ ਨੂੰ ਪਾਉਣ ਵਾਲਾ ਬੰਦਾ ਇਕੱਲਾ ਹੋ ਜਾਂਦਾ, ਉਨੀ ਤਾਕਤ ਹੀ ਉੱਧਰ ਲੱਗਦੀ ਹੈ, ਉਨੀ ਤਾਕਤ ਹੀ ਉੱਧਰ ਲੱਗਦੀ ਹੈ, ਤਮਾਸ਼ਾ ਦੇਖੋ ਤੁਸੀਂ। ਪਰ ਕਿਉਂਕਿ ਕੋਈ ਚੈਨਲ ਨਹੀਂ ਖੁੱਲ੍ਹਾ, ਕੋਈ ਰਾਸਤਾ ਨਹੀਂ ਖੁੱਲ੍ਹਦਾ, ਫਿਰ ਉਹ ਅਪਰਾਧੀ ਅਤੇ ਪਰਮਾਤਮਾ ਪਾਉਣ ਵਾਲੀ ਜਿਹੜੀ ਸ਼ਕਤੀ ਹੈ ਬਰਾਬਰੀ ਹੈ। ਤਾਂ ਜਦੋਂ ਕੋਈ ਰਾਹ ਸਹੀ ਨਹੀਂ ਲੱਭਦਾ, ਕੋਈ ਗੁਰੂ ਚੰਗਾ ਨਹੀਂ ਲੱਗਦਾ, ਕੋਈ ਰਾਹ ਦਾ ਖਾਉਣ ਵਾਲਾ ਨਹੀਂ ਲੱਭਦਾ, ਉਦੋਂ ਫਿਰ ਉਹ ਪੁੱਠੇ ਪਾਸੇ ਲੱਗ ਜਾਂਦੀ ਹੈ। ਤਾਂ ਜ਼ਰੂਰੀ ਹੈ ਵੀ ਛੋਟੀਆਂ ਛੋਟੀਆਂ ਗੱਲਾਂ ਆਪਦੇ ਗੁਰੂ ਜਨ ਦੀਆਂ ਸੁਣ ਲਿਆ ਕਰੋ। ਜਿਹੜੇ ਸਹੀ ਬੱਚੇ ਹੈ ਉਹ ਤਾਂ ਚਾਲ ਚੋਂ ਹੀ ਪਛਾਣ ਜਾਂਦੇ ਵੀ ਸਾਡੇ ਪੜ੍ਹਾਉਣ ਵਾਲੇ ਕਿਵੇਂ ਤੁਰਦੇ ਆ, ਕਿਵੇਂ ਰਹਿੰਦੇ ਆ, ਕਿਹੋ ਜਿਹੇ ਕੱਪੜੇ ਪਾਉਂਦੇ ਆ, ਕਿਵੇਂ ਬੋਲਦੇ ਆ, ਠੀਕ ਹੈ। ਕੁਛ ਉਹਨਾਂ ਦੀਆਂ ਗੱਲਾਂ ਸੁਣ ਕੇ ਸਮਝ ਜਾਂਦੇ ਆ, ਕੁਛ ਥੋੜ੍ਹੀ ਜਿਹੀ ਡਾਂਟ ਨਾਲ ਸਮਝ ਜਾਂਦੇ ਆ। ਜਿਹਨਾਂ ਦਾ ਫਿਰ ਦਿਮਾਗ ਮਤਲਬ ਨਹੀਂ ਸਮਝਣਾ, ਜ਼ਿਆਦਾ ਐਨਰਜੀ ਪੁੱਠੇ ਪਾਸੇ ਲੱਗੀ ਉਹ ਕੁੱਟਮਾਰ ਨਾਲ ਸਮਝਦੇ ਆ। ਇਹਦਾ ਹੋ ਗਿਆ ਸਕੂਲ ਦਾ ਡਿਸਪਲਿਨ, ਫਿਰ ਇਹ ਤੂੰ ਗਾਂਹ ਪਿਆ ਅੱਗੇ ਸਿਸਟਮ ਪਿਆ। ਚਲੋ ਮੈਂ ਜ਼ਿਆਦਾ ਤੁਹਾਨੂੰ ਸ਼ਿਕਸ਼ਾ ਦੇਣ ਲੱਗ ਗਿਆ ਸੀ, ਇਹ ਵੀ ਜ਼ਰੂਰੀ ਸੀ। ਮੈਂ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੰਦਾ। ਮੈਂ ਇਹ ਸੀਗਾ ਵੀ ਕੋਈ ਸੰਨਿਆਸੀ ਜਿਹੜਾ ਅਸੀਂ ਕੰਮ ਕਰਦੇ ਹਾਂ ਨਾ ਪੜ੍ਹਾਈ ਵਾਲਾ ਮਜ਼ਬੂਰੀ ਨਾਲ ਕਰਦੇ ਹਾਂ, ਜਾਂ ਅਸੀਂ ਵੀ ਕੰਮ ਕਰਦੇ ਹਾਂ ਕਈ ਵਾਰੀ, ਜਿਵੇਂ ਹੁਣ ਮੰਨ ਲਓ 1:30 ਵੱਜ ਗਿਆ ਤਾਂ ਜੇ ਹੋਊਗਾ ਵੀ ਚਲੋ ਯਾਰ ਇੱਧਰੋਂ ਤਾਂ ਕਿਹਾ ਹੁਣ ਘਰ ਚੱਲੀਏ, ਜਾਂ ਘਰ ਦੇ ਕੰਮ ਵੀ ਕਰਦੇ ਹਾਂ, ਕਿਤੇ ਵੀ ਕੋਈ ਮਨ ਨਹੀਂ ਲੱਗਦਾ, ਕਿਸੇ ਕੰਮ 'ਚੋਂ ਖੁਸ਼ੀ ਨਹੀਂ ਮਿਲਦੀ, ਉਹਦੇ ਪਿੱਛੇ ਕਾਰਨ ਕੀ ਹੈ? ਕਾਰਨ ਇਹ ਹੈ ਵੀ ਉਹਨੂੰ ਅਸੀਂ ਬੋਝ ਮੰਨ ਲੈਂਦੇ ਹਾਂ। ਇੱਕ ਸੰਨਿਆਸੀ ਪਹਾੜ 'ਤੇ ਚੜਿਆ ਜਾਂਦਾ ਸੀਗਾ, ਹੁਣ ਪਹਾੜ 'ਤੇ ਚੜ੍ਹਨ ਵਾਸਤੇ ਜ਼ਰੂਰੀ ਹੈ ਪਹਿਲਾਂ ਵੇਟ ਵੀ ਘੱਟ ਹੋਵੇ, ਜ਼ੋਰ ਵੀ ਲੱਗਦਾ, 100 ਕੁਛ ਹੁੰਦਾ। ਆਪਦੇ ਜਾਣੇ ਉਹ ਮਤਲਬ ਭਗਤੀ ਕਰਨ ਚੱਲਿਆ ਸੀ, ਪਰ ਰਸਤੇ ਦੇ ਵਿੱਚ ਉਹਨੂੰ ਐਂ ਲੱਗਿਆ ਵੀ ਆਹ ਚੜ੍ਹਾਈ ਵੀ ਔਖੀ ਹੈ, ਇੱਥੇ ਟੋਆ ਆ ਗਿਆ, ਇੱਥੇ ਪੈਰ ਤਾਂ ਚੱਕਣਾ ਪੈ ਗਿਆ, ਇੱਥੋਂ ਡਿੱਗਦੇ ਡਿੱਗਦੇ ਬਚੇ। ਨਾਲ ਉਹਨੇ ਕੀ ਦੇਖਿਆ, ਇੱਕ ਛੋਟੀ ਜਿਹੀ ਕੁੜੀ ਵੀ ਪਹਾੜ 'ਤੇ ਚੜ੍ਹ ਰਹੀ ਸੀ, ਅਤੇ ਉਹਨੇ ਮੋਢੇ 'ਤੇ ਆਪਦਾ ਭਰਾ ਚੱਕਿਆ ਹੋਇਆ ਸੀ। ਉਸ ਬੰਦੇ ਦੇ ਮਨ 'ਚ ਆਇਆ ਵੀ ਜਦੋਂ ਮੈਂ ਇੰਨਾ ਔਖਾ ਹੋਈ ਜਾਂਦਾ ਅਤੇ ਕੁੜੀ ਵੀ ਇੰਨੀ ਔਖੀ ਹੋਈ ਜਾਂਦੀ ਹੈ। ਉਹ ਸੰਨਿਆਸੀ ਉਸ ਕੁੜੀ ਨੂੰ ਕਹਿੰਦਾ, ਕੁੜੀਏ ਇਹਨੂੰ ਥੱਲੇ ਲਾ ਲਾ, ਕਿਉਂ ਭਾਰ ਚੱਕੀ ਜਾਂਦੀ ਹੈ, ਉਂਗਲ ਫੜ ਕੇ ਤੋਰ ਲਾ। ਤਾਂ ਕੁੜੀ ਦਾ ਜਵਾਬ ਸੁਣ ਕੇ ਸੰਨਿਆਸੀ ਵੀ ਹੈਰਾਨ ਹੋ ਗਿਆ ਅਤੇ ਉਹਨੂੰ ਵੀ ਸ਼ਿਕਸ਼ਾ ਮਿਲ ਗਈ। ਕੁੜੀ ਕਹਿੰਦੀ, ਸੰਨਿਆਸੀ ਜੀ ਤੁਹਾਨੂੰ ਇਹ ਭਾਰ ਲੱਗਦਾ ਹੋਊਗਾ, ਇਹ ਮੇਰਾ ਭਰਾ ਹੈ, ਮੈਨੂੰ ਭਾਰ ਨਹੀਂ ਲੱਗਦਾ। ਤਾਂ ਜਿਹੜਾ ਵੀ ਕੰਮ ਹੈ ਆਪਣਾ ਉਹਨੂੰ ਜੇ ਆਪਦਾ ਸਮਝ ਕੇ ਕਰੀਏ ਫਿਰ ਹੀ ਹੈ ਸਹੀ ਹੈ। ਕਰਮ ਹੈ ਜਿਹੜਾ ਤੁਹਾਡੀ ਆਤਮਾ ਬਣ, ਤੁਹਾਡਾ ਦਿਲ ਬਣਦਾ ਅਤੇ ਦਿਲ ਤੋਂ ਆਤਮਾ ਬਣਦੀ ਹੈ, ਫਿਰ ਤਰੱਕੀ ਹੁੰਦੀ ਹੈ। ਨਹੀਂ ਤਾਂ ਬਸ ਆਹੀ ਹੈ, ਕਮਾ ਲਾਂਗੇ, ਖਾ ਲਾਂਗੇ, ਐਂ ਤੁਰ ਜਾਂਗੇ, ਕੋਈ ਹੱਲ ਨਹੀਂ ਹੈ, ਠੀਕ ਹੈ। ਇਸ ਲਈ ਛੋਟੇ ਬੱਚੇ ਹੋ, ਤੁਹਾਡੇ 'ਚ ਅਜੇ ਚੇਂਜ ਆ ਸਕਦੀ ਹੈ। ਅਸੀਂ ਤਾਂ ਆਪ ਬੜੇ ਹੈਰਾਨ ਹੁੰਦੇ ਹਾਂ ਵੀ ਜਿਹੜਾ ਮਾੜੀ ਮੋਟੀ ਕੋਈ ਸਮਝ ਹੁਣ ਆਉਂਦੀ ਹੈ, ਇਹ ਸਾਨੂੰ ਕਿਤੇ ਕਾਸ਼ ਪਹਿਲਾਂ ਆਈ ਹੁੰਦੀ। ਆ ਜਿਹੜੀ ਅਸੀਂ ਤੁਹਾਨੂੰ ਗੱਲਾਂ ਹੁਣ ਸੁਣਾ ਰਹੇ ਹਾਂ ਨਾ, ਸਾਨੂੰ ਅੱਜ 2-3 ਸਾਲ ਪਹਿਲਾਂ ਕਿਸੇ ਨੇ ਸੁਣਾਈਆਂ ਸੀ, ਸਾਨੂੰ ਪਤਾ ਹੀ ਨਹੀਂ ਸੀਗਾ ਇਹਦਾ, ਠੀਕ ਹੈ। ਤਾਂ ਤੁਹਾਨੂੰ ਇੰਨੀਆਂ ਗੱਲਾਂ ਦਾ ਪਤਾ ਹੈਗਾ। ਇਸ ਲਈ ਐਨਰਜੀ ਇਕੱਠੀ ਕਰੋ, ਉਹਨੂੰ ਵੇਸਟ ਨਾ ਕਰੋ। ਜਿਹੜੇ ਤੁਹਾਡੇ ਨਾਲ ਪੈਦਾ ਹੋਏ ਨੇ, ਭੈਣ ਹੈ, ਭਰਾ ਹੈ, ਉਹਦੇ ਪਿੱਛੇ ਕੋਈ ਰਾਜ ਹੈ। ਉਹ ਤੁਹਾਡੇ ਘਰੇ ਕਿਉਂ ਪੈਦਾ ਹੋਏ, ਤੁਹਾਡੇ ਨਾਲ ਹੀ ਕਿਉਂ ਪੈਦਾ ਹੋਏ, ਤੁਸੀਂ ਉਸੇ ਮਾਂ ਪਿਓ ਦੇ ਕਿਉਂ ਜੰਮੇ, ਹੋਰਾਂ ਦੇ ਕਿਉਂ ਨਾ ਜੰਮੇ, ਉਹਨਾਂ ਦੀਆਂ ਕੋਈ ਜ਼ਿੰਮੇਵਾਰੀਆਂ, ਕੋਈ ਨਾ ਕੋਈ ਪਿਛਲਾ ਕਾਰਨ ਹੈਗਾ, ਠੀਕ ਹੈ। ਉਸ ਨੂੰ ਉਹਨਾਂ ਨੂੰ ਸਮਝੋ। ਅਤੇ ਅਸਲ ਆਪਣਾ ਸਿਸਟਮ ਕੁਛ ਇਹੋ ਜਿਹਾ ਹੋ ਗਿਆ ਵੀ ਇੱਥੇ ਜੇ ਸੱਚ ਬੋਲੀਏ, ਸਹੀ ਜਮ੍ਹਾਂ ਸੱਚ ਬੋਲੀਏ, ਤਾਂ ਜਿਹੜੇ ਝੂਠੇ ਆ ਉਹਨਾਂ ਤੋਂ ਜਰਿਆ ਨਹੀਂ ਜਾਂਦਾ, ਠੀਕ ਹੈ। ਜੇ ਚੁੱਪ ਰਹਿ ਜਾਈਏ ਤਾਂ ਫਿਰ ਅੰਦਰੋਂ ਆਵਾਜ਼ ਆਉਂਦੀ ਹੈ, ਯਾਰ ਤੈਨੂੰ ਤਾਂ ਪਤਾ ਸੀ ਤੂੰ ਕਿਉਂ ਚੁੱਪ ਹੋ ਗਿਆ। ਮੇਰੀ ਗੱਲ ਸਮਝ ਆ ਗਈ ਬੇਟੇ? ਜੇ ਬਿਲਕੁਲ ਸਹੀ ਸੱਚੀ ਗੱਲ ਕਹੀਏ, ਸੱਚੀ ਗੱਲ ਦਾ ਮਤਲਬ ਗੱਲ ਨਹੀਂ ਸੱਚੀ, ਜੋ ਅੰਦਰੋਂ ਸੱਚਾ ਔੜਦਾ ਉਵੇਂ ਕਰੀਏ ਅਤੇ ਉਵੇਂ ਕਹੀਏ,
ਤਾਂ ਫਿਰ ਹੋ ਸਕਦਾ ਸਮਾਜ ਦੇ ਜਾਂ ਕਿਸੇ ਦੇ ਫਿੱਟ ਨਾ ਬੈਠੇ। ਦੂਸਰਾ ਜੇ ਚੁੱਪ ਰਹੀਏ ਤਾਂ ਆਪਦੀ ਕੌਨਸ਼ੀਅਸ ਆਪਦੀ ਚੇਤਨਾ ਆਪਦਾ ਮਨ ਹੀ ਕਹਿ ਦਿੰਦਾ ਯਾਰ ਤੈਨੂੰ ਤਾਂ ਪਤਾ ਸੀ ਤੂੰ ਕਿਉਂ ਚੁੱਪ ਹੈ। ਇਹਦੇ 'ਤੇ ਮੈਂ ਤੁਹਾਨੂੰ ਦੋ ਕੁ ਲਾਈਨਾਂ ਸੁਣਾਉਣਾ, ਉਸ ਤੋਂ ਬਾਅਦ ਬਾਕੀ ਜਿਹੜਾ ਪ੍ਰੋਗਰਾਮ ਹੋਣਾ ਦੇਸ਼ ਜੀ ਦੱਸ ਦੇਣਗੇ। ਤੁਹਾਡੀ ਦਸਵੀਂ ਦੀ ਕਵਿਤਾ ਹੀ ਹੈ ਅੱਜ, ਨਹੀਂ ਮੈਂ ਗੱਲ ਸੁਣਾਈ ਇਸੇ 'ਤੇ ਹੀ ਹੈ। ਇਹਦੇ 'ਚ ਸੁਨੀਲ ਪਾਤਰ ਦੀ ਆਪਣੇ ਅਰਥ ਤੁਹਾਨੂੰ ਕਰ ਦੇਣਗੇ ਸਤਪਾਲ ਜੀ ਜਾਂ ਮੈਂ ਕਰ ਦਿੰਦਾ। ਹਨੇਰੀ ਦਾ ਮਤਲਬ ਦੱਸਿਆ ਗਿਆ ਇੱਥੇ ਦੁੱਖ ਪੀੜਾ ਚਿੰਤਾ ਜਾਂ ਉਹ ਲੋਕ ਜਿਹੜੇ ਅੰਨੇ ਨੇ, ਠੀਕ ਹੈ। ਆਹ ਜਿਹੜਾ ਸਰੀਰ ਆਪਣਾ, ਆਹ ਦੇਖੋ ਜੀ ਪੇਂਟਿੰਗ ਕੀਤੀ ਹੈ ਨਾ, ਉਹ ਪੇਂਟਿੰਗ ਕੀਤੀ ਹੋਈ ਹੈ ਆਪਣਾ ਸਰੀਰ ਹੈ ਜਿਹੜੇ ਕੁਦਰਤ ਦੀ ਪੇਂਟਿੰਗ ਹੈ। ਆਹ ਜਿਹੜਾ ਰੰਗ ਰੂਪ ਹੈ ਰੰਗ ਪਾਏ ਹੋਏ ਹੈ। ਬਹੁਤ ਚਾਰ ਲੈਣੇ ਸੁਣਾਊਂਗਾ ਤੁਹਾਨੂੰ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਕੁਝ ਕਿਹਾ ਤਾਂ ਹਨੇਰਾ ਚਰੇਗਾ ਕਿਵੇਂ। ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਗੀਤ ਦੀ ਮੌਤ ਅੱਜ ਰਾਤ 'ਚ ਹੋ ਗਈ। ਮੇਰਾ ਜੀਣਾ ਮੇਰੇ ਯਾਰ ਕਿੰਜ ਸਹਿਣਗੇ, ਹਾਂ ਕਿੰਜ ਸਹਿਣਗੇ। ਇਹ ਜੋ ਰੰਗਾਂ 'ਚ ਉਕਰੇ ਨੇ ਮਿੱਟ ਜਾਣਗੇ, ਇਹ ਜੋ ਮਲ ਮਲ 'ਤੇ ਉਕਰੇ ਨੇ ਉੱਡ ਜਾਣਗੇ, ਇਹ ਜੋ ਰੰਗਾਂ 'ਚ ਉਚਰੇ ਉਕਰੇ ਨੇ ਮਿੱਟ ਜਾਣਗੇ, ਇਹ ਜੋ ਮਲ ਮਲ 'ਤੇ ਉਕਰੇ ਨੇ ਉੱਡ ਜਾਣਗੇ। ਬਲ ਦੇ ਹੱਥਾਂ ਨੇ ਜੋ ਵੀ ਹਵਾ ਵਿੱਚ ਲਿਖੇ, ਹਰਫ ਉਹੀਓ ਹਮੇਸ਼ਾ ਜਿੰਦਾ ਰਹਿਣਗੇ। ਕੁਝ ਕਿਹਾ ਤਾਂ ਹਨੇਰਾ ਚਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਥੈਂਕ ਯੂ। ਐਸੇ ਵਿਚਾਰ ਜੋ ਕਿ ਹਮੇ ਹਰ ਪਲ ਇੱਕ ਨਈ ਊਰਜਾ ਦੇਤੇ ਹੈ ਔਰ ਹਰ ਪਲ ਹਮੇ ਜੀਵਨ ਮੇਂ ਇੱਕ ਅਗਲੇ ਪੜਾਵ ਤੱਕ ਲੈ ਕੇ ਜਾਤੇ ਹੈ। ਇੱਕ ਨਈ ਖਿੜਕੀ ਖੁਲਤੀ ਹੈ ਹਮਾਰੇ ਜੀਵਨ ਮੇਂ ਹਮੇਸ਼ਾ। ਤੋ ਬਹੁਤ ਬਹੁਤ ਸ਼ੁਕਰੀਆ ਸਰ, ਆਪਕਾ ਮਾਰਗਦਰਸ਼ਨ ਯੂੰ ਹੀ ਹਮਾਰੇ ਸਾਥ ਬਣਾ ਰਹੇ। ਤੋ ਅਬ ਹਮਾਰਾ ਸਮੇਂ ਆਜ ਕਾ ਸਕੂਲ ਕਾ ਸਮਾਪਤੀ ਕੀ ਓਰ ਹੈ।